से मेरा बच्चा उठा के ले गया, मैं जान नहीं पाई, आई मुझे बेहोश कर दिया। है लड़की है बहुत ज़्यादा, 15 साल की होगी और मास्क लगा के आई थी। इनको दोनों को जगाने के लिए मैं बोली, वो इसके पास गई, इसको भी बेहोश कर दिया दोनों को। आशा वर्कर जेड़े आ किदा एरिया दे विच दोबारा जा सकते हैं जे इसी तरह बच्चे चोरी होने लग रहे। सिक्योरिटी गार्ड इन्होंने किस चीज वास्ते रखे आ? जिस जनानी का बच्चा चोरी हो गया उस लेडीज नूं ओह कह रही आ कि ज़्यादा बोलन की जरूरत नहीं है, मूँह अपना बंद रख तो बच्चा होर पैदा कर ला। गल किहदे वल्लों कही गई है? ए जी स्टाफ जिहड़ी आ जिहड़ा मतलब इत्थे सिक्योरिटी गार्ड बैठा सी उह कहिंदा ज़्यादा इत्थे रोण धोण कीता तो मूँह दे उत्ते चपेड़ मारूंगा। इहदा मतलब स्टाफ नर्स का और जिहड़ा सिक्योरिटी गार्ड सी उहनां दा विच हत्थ आ। ऑन ड्यूटी स्टाफ पेशेंट नू देख रही सी, उन्हां नाल भी गल कीती हैगी उन्होंने, तो उन्होंने दस्या भी साडा पेशेंट नहीं है, फिर उन्होंने आप ही कोशिश की भी असी देखते हैं जाके। अच्छा एक इत्थों लैके चले गए, उस दे बारे असी हाले पुलिस अपना काम कर रही है। सत श्री अकाल जी, लुधियाना लाइव देखने वाले तमाम दर्शकों का हार्दिक स्वागत है। असं अज पहुँचे हाँ सिविल होस्पिटल के जिथे कि बच्चा सवेरे एक चोरी होया। बच्चा किदा चोरी होया ये जानते हैं, ये बच्चे की माँ है जिदा गलबात करांगे। क्या नाम है आपका? क्या हुआ था? यही से मेरा बच्चा उठा के ले गया, मैं जान नहीं पाई, आई मुझे बेहोश कर दिया। कितने बजे का टाइम था पता मुझे? 3 बजे का टाइम था सुबह का। आप सो रहे थे? हाँ, वो मुझे पता नहीं क्या कर दिया, मेरे को नींद आ गई। आपके पास कोई भी नहीं था तब सुबह? नहीं, ये थी और भी एक थी, इनको दोनों को जगाने के लिए मैं बोली, वो इसके पास गई, इसको भी बेहोश कर दिया दोनों को। ये दोनों को आपके हस्बैंड कहाँ थे? आपके घर में से कौन कौन थे? बाहर थे। उनको भी नहीं पता चला? नहीं, मेरी मम्मी आई तब देखने लगी तो यहाँ लड़का ही नहीं मेरा। आपकी मम्मा कौन है? सो इन्हों की मदर ना गलबात करते हैं। हम 3 बजे टाइम रहे, मां नहीं आया तो हम देखने बच्चा नहीं। तुसी कितने से उस टाइम? हम उधर रहन बाहर रहन ही आ ढेर दिन लेटा तो भगाइए के बाहर जाओ बाहर जाओ। पर इन्हों के कोल कोई भी नहीं सीगा उस टाइम? हां हां, दो ही लड़की ये रहे दोनों। अच्छा, इन दोनों को कुछ तानू कुछ नहीं पता? दोनों देखो स्प्रे किया हुआ था। स्प्रे किया हुआ था? सो देख सकते हॉस्पिटल दे विच जेड़े बड़े बड़े ने सब लोग देखे नहीं आए और जल्दी बढ़िया जब बच्चा उठा गई है लड़की तब ना ही देख पाई नहीं, पहले सब जन सब कोई देख ही नहीं आई हूँ। आइए सभी लोग देखे, मास्क लगाई है और सांवला रंग है। लेडीज है? हाँ लेडीज है, लड़की है बहुत ज़्यादा, 15 साल की होगी और मास्क लगा के आई थी, गोल चेहरा है। जो बच्चा चोरी हुआ है वो लड़का था या लड़की थी? लड़का था। लड़का था। कितने बजे हुआ था वो बच्चा पैदा? कितने बजे हुआ था मुझे नहीं पता है। 14 तारीख शुक्रवार को हुआ था? हाँ हाँ। तो आज सोमवार हो गया, कितने मतलब कि आज ही सुबह चोरी हुआ है? आज सुबह 3 बजे। तो घर वाले से कोई भी मेरे मिलने जैसे आता है उसमें से तो नहीं आपने? नहीं, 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 उस दिन से कौन कौन मिलने आ रहा है? उस दिन से कोई आए नहीं, मेरी ननद आती है बस। और नहीं आपको जैसे किसी पे शक हो आपको? नहीं नहीं, वो कोई नहीं, बस उनके लायक कौन आएगा जब यहाँ कहाँ यहाँ पे कोई आए नहीं। होता है ना कोई ऐसा पर्सन बाहर से आया? नहीं नहीं, कोई भी नहीं आया, कोई नहीं आया अभी तक। आपके हस्बैंड कहाँ पे? वो बाहर थे, सुबह यहीं पे थे? यहीं पे थे। हाँ जी मैडम, मैं प्रधान राजवीर कौर जिला लुधियाने तो जिदा कि सानू सारिया नू मतलब रखिया गया, आशा वर्करां नू रखिया गया है एक प्रैगनेंट लेडीज़ की सेवा वास्ते देख रेख वास्ते। असी वध तो वध सिविल होस्पिटल दे विच प्राइवेट होस्पिटल तो उन्हां नू हटा के उन्हां दा खर्चा ना होवे असी सिविल होस्पिटल दे विच पेशेंटां नू लैके आउने आ। पर जे इत्थे दी आपां गल करिए ते असी आशा वर्कर जिहड़े आ किदां एरिया दे विच दुबारा जा सकदे आ जे इसे तरह बच्चे चोरी होण लग गए,
ਸਾਡਾ ਤਾਂ ਏਰੀਏ ਵਿੱਚ ਜਾਣਾ ਬਿਲਕੁਲ ਬੰਦ ਹੋ ਜਾਏਗਾ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਸਿਕਿਉਰਿਟੀ ਗਾਰਡ ਇਹਨਾਂ ਨੇ ਕਿਸ ਚੀਜ਼ ਵਾਸਤੇ ਰੱਖੇ ਆ, ਔਰ ਜਿਸ ਨਰਸ ਦੀ ਇੱਥੇ ਡਿਊਟੀ ਸੀ, ਸਟਾਫ ਦੀ ਡਿਊਟੀ ਸੀ, ਜਿਸ ਜਨਾਨੀ ਦਾ ਬੱਚਾ ਚੋਰੀ ਹੋ ਗਿਆ, ਉਸ ਲੇਡੀਜ਼ ਨੂੰ ਉਹ ਕਹਿ ਰਹੀ ਆ ਕਿ ਜ਼ਿਆਦਾ ਬੋਲਣ ਦੀ ਜ਼ਰੂਰਤ ਨਹੀਂ ਆ, ਮੂੰਹ ਆਪਣਾ ਬੰਦ ਰੱਖ ਤਾਂ ਬੱਚਾ ਹੋਰ ਪੈਦਾ ਕਰ ਲਾ। ਮੈਂ ਚਾਹੁੰਦੀ ਗੱਲ ਕਿਹਦੇ ਵੱਲੋਂ ਕਹੀ ਗਈ ਆ? ਇਹ ਜੀ ਸਟਾਫ ਜਿਹੜੀ ਆ ਹਰਜਿੰਦਰ ਕੌਰ, ਅਤੇ ਜਿਹੜਾ ਮਤਲਬ ਇੱਥੇ ਸਿਕਿਉਰਿਟੀ ਗਾਰਡ ਬੈਠਾ ਸੀ ਉਹ ਕਹਿੰਦਾ ਜ਼ਿਆਦਾ ਇੱਥੇ ਰੋਣ ਧੋਣ ਕੀਤਾ ਅਤੇ ਮੂੰਹ ਦੇ ਉੱਤੇ ਚਪੇੜ ਮਾਰੂੰਗਾ। ਇਹਦਾ ਮਤਲਬ ਸਟਾਫ ਨਰਸ ਦਾ ਔਰ ਜਿਹੜਾ ਸਿਕਿਉਰਿਟੀ ਗਾਰਡ ਸੀ ਉਹਨਾਂ ਦਾ ਵਿੱਚ ਹੱਥ ਆ। ਮੈਂ ਚਾਹੁੰਦੀ ਹਾਂ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤਾਂ ਕਿ ਇੱਕ ਮਾਂ ਦਾ ਬੱਚਾ ਜਿਹੜਾ ਉਹਦੇ ਕੋਲ ਵਾਪਸ ਲਿਆਂਦਾ ਜਾਵੇ। ਅਗਰ ਇਹ ਕਾਰਵਾਈ ਨਾ ਹੋਈ ਅਤੇ ਉਹ ਦੋਨੋਂ ਜਾਣੇ ਨਾ ਅਰੈਸਟ ਹੋਏ ਅਤੇ ਬੱਚੇ ਦਾ ਨਹੀਂ ਪਤਾ ਲੱਗ ਸਕਦਾ ਬੱਚਾ ਜਿੰਦਾ ਵੀ ਆ ਜਾਂ ਕਿ ਉਹਨਾਂ ਨੇ ਮਾਰ ਦਿੱਤਾ, ਠੀਕ ਹੈ, ਉਹ ਸਾਡੇ ਕੋਈ ਉਹਦੀ ਖਬਰ ਨਹੀਂ ਬੱਚੇ ਦੀ ਆਏਗੀ। ਉਹ ਅਰੈਸਟ ਕਰਨ ਤੋਂ ਬਾਅਦ ਹੀ ਸਾਨੂੰ ਪਤਾ ਲੱਗ ਪਾਏਗਾ ਕਿ ਵੀ ਉਹ ਬੱਚਾ ਕਿੱਥੇ ਆ, ਜਿੰਦਾ ਆ ਜਾਂ ਨਹੀਂ ਜਿੰਦਾ। ਇਹ ਅੱਜ ਇੱਕ ਨਾ ਹੋਇਆ ਕੱਲ੍ਹ ਨੂੰ ਦੂਸਰੇ ਨਾ ਹੋਊਗਾ। ਆਸ਼ਾ ਵਰਕਰ ਨੂੰ ਕੋਈ ਆਪਣੇ ਏਰੀਏ ਦੇ ਵਿੱਚ ਨਹੀਂ ਵੜਨ ਦਊਗਾ। ਇਹ ਆਸ਼ਾ ਵਰਕਰ 2500 ਇਨਸੈਂਟਿਵ 'ਤੇ ਕੰਮ ਕਰਦੀ ਆ, ਜਿਹੜੀ ਕਿ 3000-4000 ਇਨਸੈਂਟਿਵ ਉਹਨਾਂ ਦਾ ਆਉਂਦਾ, ਉਹਦੇ ਕਰਕੇ ਉਹ ਘਰ ਘਰ ਧੱਕੇ ਖਾਂਦੀ ਆ। ਜੇ ਇਸੇ ਕਰਕੇ ਵੀ ਇਹ ਬੱਚੇ ਚੋਰੀ ਹੋਣ ਲੱਗ ਪਏ ਹੋਸਪਿਟਲਾਂ ਦੇ ਵਿੱਚ, ਉਸ ਆਸ਼ਾ ਵਰਕਰਾਂ ਨੂੰ ਕੌਣ ਪੁੱਛੂਗਾ, ਕੌਣ ਏਰੀਏ ਦੇ ਵਿੱਚ ਜਾਣ ਦਊਗਾ? ਮੈਂ ਗੌਰਮੈਂਟ ਅੱਗੇ ਇਹ ਅਪੀਲ ਕਰਦੀ ਹਾਂ, ਇਹੋ ਜਿਹੇ ਸਟਾਫ ਨਰਸਾਂ ਨੂੰ, ਇਹੋ ਜਿਹੇ ਡਾਕਟਰਾਂ ਨੂੰ, ਇਹੋ ਜਿਹੇ ਸਟਾਫ ਜਿਹੜੇ ਗਲਤ ਗਾਈਡ ਕਰਦੇ ਆ, ਉਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਇਹ ਕਾਰਵਾਈ ਨਹੀਂ ਹੁੰਦੀ ਇੱਥੇ ਮੈਂ ਠੋਕ ਕੇ ਧਰਨਾ ਲਗਾਵਾਂਗੀ। ਇਹ ਮੈਂ ਹੈਕ ਠੋਕ ਕੇ ਕਹਿ ਰਹੀ ਹਾਂ ਕਿਉਂਕਿ ਇੱਕ ਮਾਂ ਦਾ ਬੱਚਾ ਗਿਆ ਆ, ਜਿਹੜੀ ਸਟਾਫ ਨਰਸ ਕਹਿੰਦੀ ਆ ਬੱਚਾ ਦੁਬਾਰਾ ਪੈਦਾ ਕਰ ਲਾ, ਉਹਨੂੰ ਅਰੈਸਟ ਕੀਤਾ ਜਾਵੇ। ਮੈਂ 2 ਦਿਨ ਦਾ ਟਾਈਮ ਦਿੰਦੀ ਹਾਂ। ਸੀਸੀਟੀਵੀ ਕੈਮਰਾ ਦੇ ਵਿੱਚ ਕੋਈ? ਬਿਲਕੁਲ ਆਈ ਆ ਜੀ, ਬਿਲਕੁਲ ਆਈ ਆ। ਉਹਦੇ ਵਿੱਚ ਕੀ ਦੇਖਣ ਨੂੰ ਮਿਲਿਆ? ਬੱਚਾ ਜਿਹੜਾ ਚੋਰੀ ਕੀਤਾ ਗਿਆ ਆ ਉਹ ਇੱਕ ਲੇਡੀ ਸੀ? ਬਿਲਕੁਲ ਜੀ, ਐਕਟਿਵਾ ਦੇ ਉੱਤੇ ਬੱਚਾ ਲੈ ਕੇ ਜਾ ਰਹੇ ਆ, ਉਹਦੇ ਸਾਫ ਨਜ਼ਰ ਆ ਰਹੇ ਆ। ਤੇ ਇੰਨੇ ਜਿੱਦਾਂ ਮਤਲਬ ਇੱਥੇ ਕਾਫੀ ਪੇਸ਼ੈਂਟ ਹੈਗੇ, ਕਾਫੀ ਪੇਸ਼ੈਂਟ ਦੇ ਵਿੱਚ ਇੱਕ ਬੱਚੇ ਨੂੰ ਚੋਰੀ ਕਰਨਾ, ਇਹ ਮਤਲਬ ਕਿਤੇ ਨਾ ਕਿਤੇ ਸਿਵਲ ਹਸਪੀਟਲ ਦੇ ਜਿਹੜੇ ਵਰਕਰ, ਇਹ ਨਰੈਲੀ ਆ ਜੀ ਇਹਨਾਂ ਦੀ, ਬਿਲਕੁਲ ਇਹ ਵਿੱਚ ਮਿਲੇ ਹੋਏ ਹੋਣਗੇ। ਫਿਰ ਇਹੀ ਆ ਜਿਹੜਾ ਕਿ ਕਹਿ ਰਹੀ ਆ ਕਿ ਬੱਚਾ ਤੁਸੀਂ ਦੁਬਾਰਾ ਪੈਦਾ ਕਰ ਲਓ, ਦੂਸਰਾ ਸਿਕਿਉਰਿਟੀ ਗਾਰਡ ਕਹਿ ਰਿਹਾ ਮੈਂ ਤੁਹਾਡੇ ਮੂੰਹ 'ਤੇ ਚਪੇੜ ਮਾਰੂੰ। ਇਹਦਾ ਮਤਲਬ ਕਿ ਸਰਕਾਰ ਖੁਦ ਸਮਝ ਜਾਵੇ, ਕਮਿਸ਼ਨਰ ਸਾਹਿਬ ਖੁਦ ਸਮਝਣ, SMO ਮੈਡਮ ਖੁਦ ਸਮਝਣ, ਸਿਵਲ ਸਰਜਨ ਮੈਡਮ ਖੁਦ ਸਮਝਣ ਕਿ ਇਹ ਕਿੱਥੇ ਤੱਕ ਇਹਨਾਂ ਨੇ ਗੱਲ ਮਾਰੀ ਆ, ਇਹ ਗੱਲ ਕਿਉਂ ਕਹੀ ਗਈ ਆ। SMO ਨਾਲ ਗੱਲ ਹੋਈ ਹੈ ਤੁਹਾਡੀ? ਮੈਂ ਜੀ ਹੁਣੇ ਹੀ, ਮੈਨੂੰ ਤਾਂ ਕਾਲ ਗਈ ਸੀਗੀ ਅਤੇ ਮੈਂ ਤੁਰੰਤ 15-20 ਮਿੰਟਾਂ ਦੇ ਵਿੱਚ ਇੱਥੇ ਪਹੁੰਚੀ ਹਾਂ ਅਤੇ ਮੈਨੂੰ ਇਹ ਨਹੀਂ ਪਤਾ ਕਿ ਇਹਨਾਂ ਨੇ SMO ਮੈਡਮ ਨਾਲ ਗੱਲ ਕੀਤੀ ਆ ਜਾਂ ਨਹੀਂ। ਨਰਸ ਵੱਲੋਂ ਇਹਨਾਂ ਨੂੰ ਕਿਹਾ ਗਿਆ ਹੈ ਥੱਪੜ ਮਾਰਨ ਬਾਰੇ, ਤੁਸੀਂ ਉਸ ਮੈਡਮ ਨਾਲ ਗੱਲ ਕਰਵਾ? ਉਹਨਾਂ ਦੀ ਮੈਡਮ, ਉਹਨਾਂ ਦੀ ਨਾਈਟ ਡਿਊਟੀ ਆ, 8 ਤੋਂ ਲੈ ਕੇ ਸਵੇਰੇ 8 ਵਜੇ। ਜਿਹੜੇ ਸਿਕਿਉਰਿਟੀ ਗਾਰਡ ਤੁਸੀਂ ਕਹਿ ਰਹੇ ਸੀ ਰੋਣਾ, ਉਹ ਹਾਂਜੀ ਉਹ ਵੀ ਸ਼ਿਫਟ ਉਹਨਾਂ ਦੀ ਵੀ ਨਾਈਟ ਦੀ ਆ, ਬਿਲਕੁਲ। ਸੋ ਸਾਡੇ ਨਾਲ ਇਸ ਟਾਈਮ ਮੈਡਮ ਦੀਪਿਕਾ ਜੀ ਨੇ, ਡਾਕਟਰ ਦੀਪਿਕਾ ਮੈਡਮ ਨੇ ਗੱਲਬਾਤ ਕਰਾਂਗੇ। ਇਹ ਇੱਕ ਬਹੁਤ ਹੀ ਜ਼ਿਆਦਾ ਦੁਖਦਾਈ ਨਿਊਜ਼ ਸੀ ਜੋ ਹਮੇਂ ਸਵੇਰੇ ਹਮਾਰੇ ਇਨਫੋਰਮ ਕੀਏ ਗਏ ਹਮ, ਔਰ ਇਸਕੀ ਅਪਡੇਟ ਲੀ ਗਈ ਹੈ, ਪੁਲਿਸ ਇਨਫੋਰਮ ਕਰ ਦੀ ਗਈ ਥੀ ਔਨ ਟਾਈਮ, ਔਰ ਪੁਲਿਸ ਉੱਚ ਸਾਰੇ ਅਧਿਕਾਰੀ ਆਏ ਹੋਏ, ਹਮਾਰੇ ਆਪਣਾ ਡਿਪਾਰਟਮੈਂਟ ਵੀ ਅਪਡੇਟ ਲੈ ਰਿਹਾ ਹੈ ਹਮਾਰਾ ਰੈਗੂਲਰਲੀ, ਔਰ ਜੋ ਵੀਡੀਓ ਫੁਟੇਜ ਐਂਡ ਆਲ ਜੋ ਵੀ ਕੰਸਰਨਡ ਪੁਲਿਸ ਵਾਲੋਂ ਕੀ ਤਰਫ ਸੇ ਹਮੇ ਚਾਹੀਏ ਥਾ, ਉਨਕੋ ਚਾਹੀਏ ਥਾ, ਦੈਟ ਹੈਜ਼ ਬੀਨ ਪ੍ਰੋਵਾਈਡਡ ਟੂ ਦੈਮ ਐਂਡ ਦੇ ਆਰ ਵਰਕਿੰਗ ਔਨ ਇਟ। ਸਟਾਫ ਦੀ ਕਮੀ ਹੈ ਜਿਸ ਕਾਰਨ ਐਡੀ ਵੱਡੀ ਅਣਗਹਿਲੀ ਜਿਹੜੀ ਹੋਈ ਹੈ? ਸਟਾਫ ਜੋ ਔਨ ਡਿਊਟੀ ਸੀਗਾ ਦੇ ਵਰ ਪ੍ਰੈਜੈਂਟ ਐਂਡ ਦੇ ਵਰ ਡੂਇੰਗ ਦੇਅਰ ਡਿਊਟੀ, ਔਰ ਬਾਕੀ ਜੋ ਅਗਰ ਕੋਈ ਬਾਕੀ ਅਸੀਂ ਆਪਣੇ ਲੈਵਲ 'ਤੇ ਇੱਕ ਕਮੇਟੀ ਵੀ ਕਰਤੀ ਹੈਗੀ ਟੂ ਇਨਕੁਆਇਰ। ਇੰਨੇ ਜ਼ਿਆਦਾ ਪੇਸ਼ੈਂਟ ਹੋਣ ਦੇ ਬਾਵਜੂਦ ਕਮਰੇ ਦੇ ਵਿੱਚ ਇੱਕ ਬੱਚਾ ਚੋਰੀ ਕਰ ਲੈਣਾ, ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਵਰਤੀ ਗਈ ਹੈ। ਐਕਚੁਲੀ ਇਸ ਦੇ ਬਾਰੇ ਅਸੀਂ ਹਾਲੀ ਕਮੈਂਟ ਨਹੀਂ ਕਰਾਂਗੇ ਕਿਉਂਕਿ ਜਿੰਨਾ ਕੁ ਪ੍ਰਾਈਮਾ ਫੇਸੀ ਸਾਨੂੰ ਪਤਾ ਲੱਗਿਆ ਹੈਗਾ, ਦੇ ਹੈਡ ਕਮ ਔਨ ਦਾ ਪ੍ਰੀਟੈਕਸਟ ਕਿ ਸਾਡਾ ਆਪਣਾ ਕੋਈ ਰਿਲੇਟਿਵ ਦਾ ਸਰਜਰੀ ਹੋਈ ਹੈ ਐਂਡ ਉਹ ਉਹਨਾਂ ਦੀ ਵਾਸਤੇ ਆਇਆ ਹੈ। ਔਨ ਡਿਊਟੀ ਸਟਾਫ ਪੇਸ਼ੈਂਟ ਨੂੰ ਦੇਖ ਰਹੀ ਸੀ, ਉਹਨਾਂ ਨਾਲ ਵੀ ਗੱਲ ਕੀਤੀ ਹੈਗੀ ਉਹਨਾਂ ਨੇ, ਅਤੇ ਉਹਨਾਂ ਨੇ ਦੱਸਿਆ ਵੀ ਸਾਡਾ ਪੇਸ਼ੈਂਟ ਨਹੀਂ ਹੈ। ਫਿਰ ਉਹਨਾਂ ਨੇ ਆਪੀ ਕੋਸ਼ਿਸ਼ ਕੀਤੀ ਵੀ ਅਸੀਂ ਦੇਖਦੇ ਹਾਂ ਜਾ ਕੇ, ਉਹਨਾਂ ਨੇ ਇੰਟਰੈਕਟ ਕੀਤਾ ਹੋਰ ਪੇਸ਼ੈਂਟਸ ਦੇ ਨਾਲ, ਔਰ ਫਿਰ ਪਰ ਬੱਚਾ ਇੱਕ ਇੱਥੋਂ ਲੈ ਕੇ ਚਲੇ ਗਏ, ਉਸ ਦੇ ਬਾਰੇ ਅਸੀਂ ਹਾਲੀ ਪੁਲਿਸ ਆਪਣਾ ਕੰਮ ਕਰ ਰਹੀ ਹੈ। ਸੀਸੀਟੀਵੀ ਜਿਹੜੇ ਫੁਟੇਜ ਦੇ ਵਿੱਚ ਵੀ ਆਇਆ ਹੈਗਾ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹਦੇ ਵਿੱਚ ਕੀ ਦੱਸਿਆ ਗਿਆ?
ਵੀਡੀਓ ਫੁਟੇਜ ਦੇ ਵਿੱਚ ਦਿਖ ਰਿਹਾ ਹੈਗਾ ਵੀ ਅਪਰੋਕਸੀਮੇਟਲੀ 12 ਕੁ ਵਜੇ ਦੇ ਆਸ ਪਾਸ ਇੱਕ ਅਨਆਈਡੈਂਟੀਫਾਈਡ ਜਿਹੜੇ ਮੇਲ ਫੀਮੇਲ ਔਰ ਇੱਕ ਬੱਚਾ ਨੂੰ ਲੈ ਕੇ ਆਏ ਹੈਗੇ ਔਰ 3:20 ਕੁ ਦੇ ਆਸ ਪਾਸ ਦੇ ਲੈਫਟ ਵਿਦ ਦਾ ਨਿਊਬੋਰਨ ਜੋ ਸੀਗਾ। ਪਹਿਲਾਂ ਵੀ ਇਹੀ ਮਾਮਲਾ ਇੱਦਾਂ ਦਾ ਕੁਛ ਸਾਹਮਣੇ ਆਇਆ ਸੀ ਕਿ ਇੱਕ ਰੂਮ ਦੇ ਵਿੱਚੋਂ 5-6 ਜਣਿਆਂ ਦੇ ਇਕੱਠੇ ਹੀ ਮੋਬਾਈਲ ਚੋਰੀ ਹੋ ਜਾਂਦੇ ਆ। ਹੁਣ ਦੂਸਰੀ ਜਗ੍ਹਾ ਦੇਖਣ ਨੂੰ ਜਾਵੇ ਦੇਖਿਆ ਜਾਵੇ ਤਾਂ ਹੁਣ ਇੱਕ ਬੱਚਾ ਚੋਰੀ ਹੋ ਗਿਆ ਆ, ਇਹ ਕਿਉਂ ਨਹੀਂ ਹਜੇ ਤੱਕ ਇਸ ਚੀਜ਼ ਦੇ ਦੇਖੋ ਹਸਪੀਟਲ ਤਾਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਦਾ ਹੈ, ਸਾਰਾ ਕੁਛ ਕਰ ਰਿਹਾ ਹੈਗਾ ਵਿਦ ਦੀ ਐਗਜ਼ਿਸਟਿੰਗ ਮੈਨ ਪਾਵਰ। ਹਸਪੀਟਲ 'ਚ ਕਿਉਂ ਹੁੰਦਾ ਹੈ, ਕਦੇ ਟੂਟੀਆਂ ਚੋਰੀ ਹੋ ਜਾਂਦੀਆਂ ਹੈ, ਕਦੇ ਮੋਬਾਈਲ ਚੋਰੀ ਹੋ ਜਾਂਦੇ ਆ, ਅੱਜ ਬੱਚਾ ਚੋਰੀ ਹੋ ਗਿਆ। ਦੇਖੋ ਜਿਹੜੀ ਐਗਜ਼ਿਸਟਿੰਗ ਮੈਨ ਪਾਵਰ ਹੈ ਉਸ ਦੇ ਨਾਲ ਅਸੀਂ ਬੈਸਟ ਪੋਸੀਬਲ ਕਰ ਰਹੇ ਹੈਗੇ ਹਾਂ ਔਰ ਰਿਗਾਰਡਿੰਗ 800-900 ਆਲਮੋਸਟ ਡਿਲੀਵਰੀਜ਼ ਪਰ ਮੰਥ ਹੁੰਦੀ ਹੈਗੀ। ਇਹ ਇੱਕ ਸਡਨ ਇੱਕ ਅਨਟਵਰਡ ਇੰਸੀਡੈਂਟ ਹੋਇਆ ਹੈਗਾ ਜਿਸ ਦੇ ਵਿੱਚ ਅਸੀਂ ਦੇਖਣਾ ਚਾਹ ਰਹੇ ਹਾਂ ਅਸੀਂ, ਇਨਫੈਕਟ ਕਮੇਟੀ ਵੀ ਇਸੀ ਲਈ ਬਣਾਈ ਗਈ ਹੈ ਟੂ ਲੁੱਕ ਇਨ ਟੂ ਦਾ ਮੈਟਰ ਐਂਡ ਦੇਖ ਸਕੀਏ ਸੋ ਦੈਟ ਵੀ ਕੈਨ ਇੰਪਰੂਵ ਐਂਡ ਤਾਂ ਕਿ ਇਹੋ ਜਿਹਾ ਇੱਕ ਇੱਕਾ ਦੁੱਕਾ ਕੇਸ ਵੀ ਅਸੀਂ ਕਦੀ ਵੀ ਸਾਹਮਣਾ ਨਾ ਕਰ ਪਾਈਏ ਅੱਗੇ ਵਾਸਤੇ ਇਨ ਫਿਊਚਰ। ਉਹਨੇ ਅੱਜ ਆਇਆ, ਮੈਂ ਮਿਲਿਆ ਸ਼ੁਭਨਮ ਦੀ ਮਾਂ ਨੂੰ, ਮੈਂ ਮਿਲਿਆ, ਦੱਸ ਰਿਹਾ ਵੀ ਢਾਈ ਇੱਕ ਬੱਚਾ, ਹਾਂਜੀ ਇੱਕ ਦੋ ਸ਼ੱਕ ਇੱਕ ਜਨਾਨੀ ਦਾ ਆਦਮੀ ਕਹਿੰਦੇ ਇੱਥੇ ਰਾਤੀ ਸੁੱਤੇ ਸੀ, ਉਹ ਵਾਰ ਵਾਰ ਸਰ ਨੂੰ ਪੁੱਛ ਰਹੀ ਸੀ, ਕੋਈ ਗੱਲ ਨਹੀਂ ਅਸੀਂ ਦੇਖ ਰਹੇ ਹਾਂ ਸਰ, ਵੈਰੀਫਾਈ ਕਰ ਰਹੇ ਹਾਂ। ਚੋਰੀ ਹੋਇਆ ਸਰ ਬੱਚਾ? ਬੱਚਾ ਚੋਰੀ ਹੋਇਆ। ਕਿੰਨੇ ਕੁ ਸਾਲ ਦਾ ਸਰ? ਹਾਲੇ ਸ਼ੁੱਕਰਵਾਰ ਜੰਮਿਆ ਬੱਚਾ, ਠੀਕ ਹੈ, ਦੋ ਤਿੰਨ ਦਿਨ ਦਾ। ਆਈ ਹੋਪ ਕਿ ਜਲਦੀ ਮਿਲ ਜੂਗਾ। ਹਾਂ ਹਾਂ ਬਿਲਕੁਲ ਮਿਲ ਜਾਏਗਾ, ਸਾਰੀ ਟੀਮਾਂ ਲੱਗੀਆਂ ਹੋਈਆਂ, ਛੇਤੀ ਟ੍ਰੇਸ ਹੋ ਜਾਏਗਾ। ਹਾਲੇ ਤਾਂ ਅਸੀਂ ਦੇਖਿਆ ਮੌਕੇ, ਸਾਰੀ ਟੀਮਾਂ ਲੱਗੀਆਂ ਹੋਈਆਂ, ਸਾਰੇ ਦੇਖ ਰਹੇ ਹਾਂ, ਸਾਰਿਆਂ ਅਲੱਗ ਅਲੱਗ ਦੀਆਂ ਡਿਊਟੀਆਂ ਲੱਗੀਆਂ, ਸਾਰੇ ਬੰਦੇ ਹੋ ਜਾਏਗਾ, ਛੇਤੀ ਟ੍ਰੇਸ ਹੋ ਜਾਏਗਾ। ਸੋ ਮਾਂ ਦੇ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਕਰਦੇ ਸਮੇਂ ਜਿਹੜਾ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵੈ, ਸੋ ਅਸੀਂ ਪੁਲਿਸ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਸਮੇਂ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੇ ਬੱਚੇ ਨੂੰ 4 ਦਿਨ ਦਾ ਬੱਚਾ ਹੈ ਜਿਹੜਾ ਗੁੰਮਿਆ ਹੈ, ਚੋਰੀ ਕੀਤਾ ਗਿਆ ਹੈ, ਉਹਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ। ਇਹ ਦੇਖਦੇ ਹਾਂ ਇਹ ਬੱਚਾ ਕਦੋਂ ਤੱਕ ਲੱਭ ਲੈਂਦੇ ਆ। ਸੋ ਤੁਸੀਂ ਦੇਖ ਰਹੇ ਸੀ ਲੁਧਿਆਣਾ ਲਈ, ਮੈਂ ਮਨਦੀਪ ਕੌਰ, ਕੈਮਰਾ ਪਰਸਨ ਸੇਵਾ ਸਿੰਘ ਨਾਲ।